비애유어서 오라 학교는 진정한 사전 학교 ਸਰ ਹੋਸਟਲ ਦੀ ਪਹਿਲਾਂ ਇਸ਼ੂ ਆ ਗੱਲ ਆ ਜੋ ਹੋਸਟਲ ਦੀ ਫੈਸਿਲਿਟੀਜ਼ ਆ ਕਈ ਹੋਸਟਲ 'ਚ ਜਿਹੜਾ ਆਪਣਾ ਖਾਣਾ ਉਹ ਬਹੁਤ ਵਧੀਆ ਪਰ ਕਈ ਹੋਸਟਲ 'ਚ ਜਿਹੜਾ ਖਾਣਾ ਵਾ ਸਵੇਰ ਦਾ ਬ੍ਰੇਕਫਾਸਟ ਆ ਡਿਨਰ ਆ ਲੰਚ ਆ ਬਿਲਕੁਲ ਸਹੀ ਨਹੀਂ ਗਾ ਉਹ ਇੰਨਾ ਮਤਲਬ ਕਿ ਉਹਦੇ ਨਾਲ ਕਈ ਸਟੂਡੈਂਟਸ ਬਿਮਾਰ ਵੀ ਹੋਏ ਨੇ ਤੇ ਜਿਹੜੀ ਆਪਣੀ ਬਾਥਰੂਮ ਫੈਸਿਲਿਟੀਜ਼ ਹੈਗੀਆਂ ਉਹਨਾਂ ਦਾ ਪਾਣੀ ਨਹੀਂ ਆਉਂਦਾ ਨਹਾਉਣ ਵਾਸਤੇ ਪਾਣੀ ਨਹੀਂ ਆਉਂਦਾ ਨਾ ਹੱਥ ਧੋਣ ਵਾਸਤੇ ਪਾਣੀ ਆ ਸਵੇਰੇ ਬੱਚਾ ਜਦੋਂ 9ਵੀਂ ਕਲਾਸ ਜਾਂਦਾ ਹੁੰਦਾ ਉਹਨਾਂ ਵਾਸਤੇ ਪਾਣੀ ਨਹੀਂ ਹੁੰਦਾ ਤੇ ਇਸ ਕਰਕੇ ਬੱਚਾ ਕਲਾਸ 'ਚੋਂ ਲੇਟ ਵੀ ਹੁੰਦਾ ਇਸ ਕਰਕੇ ਮਤਲਬ ਟੀਚਰ ਉਹਨੂੰ ਅਲਾਊ ਨਹੀਂ ਕਰਦਾ ਬਹਿਣ ਵਾਸਤੇ ਤੇ ਤੀਜੀ ਗੱਲ ਜਿਹੜੇ ਆਪਣੇ ਹੋਸਟਲ ਦੇ ਸਾਹਮਣੇ ਪਾਰਕ ਬਣੇ ਹੋਏ ਆ ਉਹ ਪਾਰਕ ਦੀ ਜਿਹੜੀ ਘਾਸ ਆ ਮਤਲਬ ਕਿ ਜਿਹੜੀ ਗ੍ਰਾਸ ਆ ਉਹਨਾਂ ਨੂੰ ਕੱਟ ਨਹੀਂ ਕੀਤਾ ਇੱਦਾਂ ਦੋ ਦੋ ਤਿੰਨ ਤਿੰਨ ਫੁੱਟ ਲੰਮੀਆਂ ਹੋਈ ਵੀਆਂ ਜਿਸ ਕਰਕੇ ਮੀਂਹ ਦਾ ਟਾਈਮ ਆ ਬਾਰਿਸ਼ ਦਾ ਟਾਈਮ ਆ ਤੇ ਬਿਮਾਰੀਆਂ ਫੈਲ ਚੁੱਕੀਆਂ ਬਈ ਸਾਡੇ ਤਿੰਨ ਚਾਰ ਦੋਸਤ ਆ ਜਿਹੜੇ ਮੇਰੇ ਰੂਮਮੇਟ ਆ ਉਹ ਬਿਮਾਰ ਵੀ ਪੈ ਚੁੱਕੇ ਆ ਤੇ ਨਾ ਇਹਨਾਂ ਦੀ ਪਾਰਕਿੰਗ ਫੈਸਿਲਿਟੀ ਚੰਗੀ ਆ ਹੋਸਟਲ ਦਾ ਖਾਣਾ ਪਾਣੀ ਬਿਲਕੁਲ ਕਮਰੇ ਵੀ ਜਿਹੜੀ ਕਮਰੇ ਦੀ ਮਤਲਬ ਕਿ ਉਹ ਆ ਕੰਡੀਸ਼ਨ ਆ ਉਹ ਵੀ ਖਰਾਬ ਹੋਈ ਪਈ ਆ ਤੇ ਅਸੀਂ ਇਹਨਾਂ ਨੂੰ ਅਲਾਓ ਕਰਦੇ ਆ ਵੀ ਹੋਸਟਲ ਦੀ ਸੁਵਿਧਾ ਤੱਕ ਹੀ ਵਧਾ ਸਕੇ ਤਾਂ ਕਿ ਅਸੀਂ ਸਟੂਡੈਂਟ ਅਸੀਂ ਆਰਾਮ ਨਾਲ ਪੜ੍ਹ ਸਕੀਏ ਤੇ ਰਹਿ ਸਕੀਏ ਹੋਰ ਕੋਈ ਗੱਲ ਨਹੀਂ ਰੁਪਿੰਦਰ ਸਿੰਘ ਅੱਜ ਅਸੀਂ ਪਿਛਲੇ ਮਤਲਬ ਪਰਸੋਂ ਸਟ੍ਰਾਈਕ ਕੀਤੀ ਸੀਗੀ ਕੱਲ੍ਹ ਦੀ ਛੁੱਟੀ ਆ ਗਈ ਸੀ ਤੇ ਅਸੀਂ ਪਹਿਲਾਂ ਗੱਡੀਆਂ ਮੁੱਦਾ ਲੈ ਕੇ ਚੱਲੇ ਸੀ ਹੁਣ ਗਾਂ ਜਿਹੜੇ ਹੋਰ ਨਾਲ ਹੋਰ ਵੀ ਮੁੱਦੇ ਨੇ ਉਹਦੇ ਉਹ ਮੇਨ ਹਾਈਲਾਈਟ ਹੋ ਗਿਆ ਨਾਲ ਜਿਹੜੇ ਹੋਸਟਲਾਂ ਦੇ ਮੁੱਦੇ ਨੇ ਯੂਨੀਵਰਸਿਟੀ ਦੇ ਵਿੱਚ ਜਿਹੜੇ ਕੋਈ ਰਿਗਾਰਡਿੰਗ ਗਰਾਊਂਡਾਂ ਦੀ ਪ੍ਰੋਬਲਮ ਹੈ ਬਾਹਰ ਵਾਲੇ ਆਉਂਦੇ ਆ ਕੁਛ ਕੁ ਪਾਸਿਸ ਸੀ ਉਹ ਵਿਦਆਊਟ ਐਨੀ ਟਾਈਮਿੰਗ ਆ ਉਹ DSW ਨਾਲ ਅੱਜ ਗੱਲ ਕਰਨ ਲਈ ਇਕੱਠੇ ਹੋਏ ਹਾਂ ਬਾਕੀ ਜਿਹੜੀਆਂ ਇੱਥੇ ਨਵੀਆਂ ਭਰਤੀਆਂ ਹੋ ਰਹੀਆਂ ਅਸਿਸਟੈਂਟ ਪ੍ਰੋਫੈਸਰ ਦੀਆਂ ਉਹਦੇ ਰਿਗਾਰਡਿੰਗ ਵੀ ਅਸੀਂ ਅੱਜ ਜਿਹੜੇ ਕੰਸਰਨ ਪਰਸਨ ਨੇ ਯੂਨੀਵਰਸਿਟੀ ਦੇ ਵਿੱਚ ਅਥਾਰਟੀ ਆ ਉਹਨਾਂ ਨੂੰ ਮਿਲਣੀ ਇਕੱਠੇ ਹੋਏ ਹਾਂ ਸਰ ਹਾਲੇ ਤਾਂ ਇਹਨਾਂ ਬੱਚਿਆਂ ਨੂੰ ਐਡਰੈਸ ਕਰਕੇ ਇੱਥੋਂ ਅਸੀਂ ਜਿਹੜੀਆਂ ਹੋਸਟਲ ਦਾ ਮੇਨ ਮੁੱਦਾ ਹੈਗਾ ਉਹਦੇ 'ਚ DSW ਮੈਮ ਨਾਲ ਮਿਲਾਂਗੇ ਅਤੇ ਉਹਨਾਂ ਨਾਲ ਡਿਸਕਸ ਕਰਾਂਗੇ ਥੋੜ੍ਹਾ ਜਿਹਾ ਪਾਣੀ ਦੀ ਪ੍ਰੋਬਲਮ ਆ ਜ਼ਿਆਦਾ ਅਤੇ ਬਾਕੀ ਹੋਸਟਲ ਰੈਜੀਡੈਂਸ ਨੂੰ ਕੁਛ ਕੁ ਜਿਹੜੇ ਨਵੇਂ ਬੱਚੇ ਆਏ ਆ ਉਹਨਾਂ ਨੂੰ ਜ਼ਿਆਦਾ ਪ੍ਰੋਬਲਮ ਆ ਰਹੀਆਂ ਉਹਦੇ ਰਿਗਾਰਡਿੰਗ ਮਿਲਾਂਗੇ ਹਾਂਜੀ ਮਨਪ੍ਰੀਤ ਜੀ ਕੱਪੜਾ ਸਾਹਮਣੇ